सियासत व्यापार खेडां ते फिल्म जगत दे नाल देश दुनिया दी हर वड्डी खबर दे लई हुणे डाउनलोड करो देश दी नंबर वन न्यूज ऐप दैनिक सवेरा टाइम्स। सत श्री अकाल, मैं रचना। दैनिक सवेरा टीवी देख रहे देश विदेश दे सारे दर्शकों का बहुत बहुत स्वागत। नजर पाने इस बुलेटिन दीआं चोणवीआं खबरां ते। जलंधर च करोना वायरस दे इक होर मरीज दी मौत, जिले च कुल मौतां दी गिणती होई 11। भारत च करोना वायरस दे 11,000 दे करीब नवे मामले आए सामने, प्रभावित देशां दी सूची च भारत चौथे नंबर ते। लंबे समय बाद 28 जून नूं कांग्रेस दे मंच तों बोलणगे नवजोत सिंह सिद्धू। अते देश च दुबारा नहीं हो रहा लॉकडाउन, पीआईबी ने कीता स्पष्ट। ते हुण खबरां विस्थार नाल। दुनिया भर विच करोना वायरस दा कहर वधदा जा रहा है। जलंधर विच करोना वायरस दे एक होर मरीज दी मौत हो गई है। इस नाल जिला जलंधर च करोना वायरस नाल मरण वालियां दी कुल गिणती 11 हो गई है। दस्या जा रहा है कि मरण वाली 63 साला औरत दिलबाग नगर दी रहन वाली सी। इस वेले दी वड्डी खबर जलंधर तो, जिथे करोना पॉजिटिव मरीज दी मौत हो गई है, जिस तो बाद हुण जलंधर च करोना वायरस दे मृतकां दा आंकड़ा 11 हो गया है। दस दिए कि 63 साला बजुर्ग महिला दिलबाग नगर की वासी है, जिसका लुधियाने के DMC हस्पताल विच इलाज चल रहा है, जिसकी अज मौत हो गई है, जिस तो बाद हुण जिले विच मृतकों का आंकड़ा 11 हो गया है। जलंधर च लगातार करोना वायरस के मरीजों की गिनती बढ़ती जा रही है। हुण तक करोना वायरस के मरीजों का आंकड़ा जलंधर च 331 हो गया है। एक बार फिर दस दिए जलंधर च अज एक करोना पॉजिटिव मरीज की मौत हो गई है, जिस तो बाद हुण जलंधर च करोना वायरस के मृतकों की गिनती 11 हो गई है। जलंधर तो विनय शर्मा दी रिपोर्ट, दैनिक सवेरा टीवी। भारत विच पिछले 24 घंटिया दौरान करोना वायरस दे 11,000 दे करीब नवे मामले सामने आए ने, अते 396 लोकां दी मौत हो चुकी है। इस दे नाल ही भारत दुनिया भर दे प्रभावित देशां विच चौथे नंबर ते पहुंच गया है। पिछले 24 घंटिया दे विच देश अंदर करोना दे 11,000 दे करीब नवे मामले सामने आए ने, जबकि 396 लोकां दी मौत हुई है। एक ही दिन दे विच 10,956 करोना दे नवे पॉजिटिव केस सामने आए ने, जिस दे नाल हुण देश भर दे विच करोना दे कुल मरीजां दी गिणती 2,97,535 हो गई है, जिस दे नाल सब तो वध करोना प्रभावित देशां दी सूची दे विच भारत चौथे नंबर ते पहुंच गया है। हालांकि इन्हां 2,97,535 लोकां दे विचों 1,47,195 लोक ठीक भी हो चुके ने। तेजी दे नाल लोकां दी सेहत दे विच सुधार भी हो रहा है, ते हुण देश भर दे विच 1,41,842 करोना दे एक्टिव केस थे, यानी लगातार रिकवरी रेट भी बेहतर हो रहा है, पर करोना दे नवे मामले भी तेजी दे नाल सामने आ रहे ने, जिस दे चलते ही UK नूं पछाड़ के भी सब तो वध प्रभावित देशां दी सूची दे विच भारत चौथे नंबर ते पहुंच गया है, जो कि बेहद चिंता दा विषय है। दिल्ली तो नितिन तिमान दी रिपोर्ट। कांग्रेस दे सीनियर नेता ते साबका कैबिनेट मंत्री नवजोत सिंह सिद्धू लंबी चुप्पी तो बाद 28 जून नूं पार्टी दे मंच तो संबोधन करनगे। इंडियन ओवरसीज कांग्रेस वल्लों जारी कीते एक पोस्टर विच इस दी जानकारी दित्ती गई है। पोस्टर च दित्ती जानकारी अनुसार नवजोत सिंह सिद्धू 28 जून नूं रात 10:45 ऑनलाइन गलबात करनगे। इस वेले दी अहम खबर आ रही है, नवजोत सिंह सिद्धू 28 जून नूं कांग्रेस दे मंच तो बोलणगे। कांग्रेस पार्टी दे वल्लों एक पोस्टर जारी किया गया, जिस विच दस्या गया है कि कांग्रेस दे स्पीकअप इंडिया प्रोग्राम दे NRI सीरीज़ दे तहत नवजोत सिंह सिद्धू बोलणगे। 28 जून नूं रात 10:45 ते नवजोत सिंह सिद्धू ऑनलाइन ही गलबात करनगे। ये जानकारी कांग्रेस पार्टी दे वल्लों जो पोस्टर जारी किया गया उस दे विच दसी गई है। उधर पोस्टर जारी होने के बाद नवजोत सिंह सिद्धू दे पत्नी नवजोत कौर सिद्धू दे वल्लों एक ट्वीट कर इस गलबात दे वास्ते उत्सुकता जताई गई है। उन्होंने ट्वीट कर लिखा है कि वह सिद्धू दी स्पीच दे वास्ते उत्साहित ने। दस दिए कि मंत्री अहुदे तो इस्तीफा देने दे बाद नवजोत सिंह सिद्धू पार्टी दीआं गतिविधियां तो दूरी बना के बैठे हुए सन। इत्थों तक कि प्रचार मुहिमां दे विच वी स्टार प्रचारक सिद्धू विखाई नहीं दिते, ते हुण 28 जून नूं लंबे समय दे बाद नवजोत सिंह सिद्धू पार्टी दे मंच तो बोलणगे। स्पीकअप इंडिया प्रोग्राम दी NRI सीरीज़ दे तहत रात 10:45 ते नवजोत सिंह सिद्धू ऑनलाइन ही गलबात करनगे। दिल्ली तो नितिन तिमान दी रिपोर्ट। प्रेस इंफॉर्मेशन ब्यूरो ने स्पष्ट किया है कि देश विच 15 जून तो दोबारा लॉकडाउन नहीं हो रहा।
टीआईबी दी फैक्ट चेक इकाई ने कहा कि सोशल मीडिया ते तेजी नाल वायरल हो रही ये खबर बिल्कुल गलत है। उन्होंने लोगों को अपील की है कि अजिहियां अफवाहों ते यकीन ना किया जाए। कोरोना वायरस की वजह नाल देश भर दे विच लॉकडाउन की म्याद एक बार फिर बढ़ सकती है। सोशल मीडिया से अजिहा एक मैसेज बीते दिन वायरल होया जिस दे विच दावा किया जा रहा सी कि देश भर दे विच 15 जून तो दोबारा लॉकडाउन लग सकता है। तुहानू दस दिए कि मैसेज पूरे तरीके दे नाल फेक सी जो कि बेहद वायरल हो गया, जिस दे बाद प्रेस इंफॉर्मेशन ब्यूरो दी फैक्ट चेक इकाई ने इस मैसेज नू फर्जी दसिया ते पीआईबी ने इस नू लेके ट्वीट भी किया, जिस दे विच कहा गया है कि सोशल मीडिया ते फैलाई जा रही एक फोटो च दावा किया जा रहा है कि गृह मंत्रालय दे वल्लों ट्रेन ते हवाई यात्रा ते प्रतिबंध दे नाल 15 जून तो देश भर दे विच फिर तो लॉकडाउन किया जा सकता है। पीआईबी ने ट्वीट च लिखा कि बिल्कुल फेक है, फेक न्यूज़ फैलाउण वाली अजिही फोटो तो सावधान रहो। दस दी कि देश भर दे विच यह मैसेज बेहद वायरल होया जिसने लोकां दी चिंता भी वधा दित्ती, जिस दे चलदे पीआईबी ने ट्वीट करके इसकी सच्चाई सब नूं दसी ते कहा कि बिल्कुल फेक है अते अजिहियां अफवाहां फैलाउण वाले अंसरां तो सावधान रहो। ब्यूरो रिपोर्ट, दैनिक सवेरा टीवी। मोगा दे एक पिंड विच पुलिस ते फायरिंग करन वाले व्यक्ति दी इलाज दौरान मौत हो गई। दस दईए कि मानसिक तौर ते परेशान उक्त व्यक्ति ने पुलिस ते उस समय फायरिंग कर दिती सी जदों पुलिस पार्टी उस नूं गिरफ्तार करन गई सी। इस फायरिंग विच एक पुलिसकर्मी दी मौत हो गई सी ते दो गंभीर रूप विच जख्मी हो गए सन। पुलिस उत्ते फायरिंग करन वाले शख्स दी इलाज दौरान मौत हो गई, जिस दी पुष्टि मोगा दे डीएसपी परजिंदर सिंह भुल्लर ने की है। डीएसपी ने दसिया कि गुरविंदर सिंह नूं पहले मोगा दे सिविल अस्पताल लिजाया गया सी अते उस दी हालत गंभीर होण करके उस नूं फरीदकोट रैफर कर दिता गया, जिस दी अज 3:15 ते मौत हो गई। डीएसपी ने दसिया कि फायरिंग दे दौरान गुरविंदर सिंह नूं 6 गोलियां लगियां सन। हांजी, उहदे गोलियां लगियां सी, उहनूं रैफर कीता सीगा सिविल हॉस्पिटल फरीदकोट दा, जिथे अज करीब 3:15 उहदी मौत हो गई। उहदे 6 गोलियां लगियां सीगियां, 2 इक वक्खी च इक पेट च ते 4 उहदे थल्ले ਪੱਟ ਤੇ ਗਿੱਟੇ ਚ 4 ਗੋਲੀਆਂ ਥੱਲੇ ਉਹਦੀ ਲੱਤਾਂ ਚ ਲੱਗੀਆਂ ਸੀ। ਦੱਸ ਦਈਏ ਕਿ ਫਾਇਰਿੰਗ ਦੌਰਾਨ ਇੱਕ ਪੁਲਿਸਕਰਮੀ ਵੀ ਸ਼ਹੀਦ ਹੋ ਗਿਆ ਸੀ ਅਤੇ 2 ਦੀ ਹਾਲਤ ਗੰਭੀਰ ਦੱਸਦੇ ਹੋਏ ਲੁਧਿਆਣਾ ਦੇ ਡੀਐਮਸੀ ਰੈਫਰ ਕਰ ਦਿੱਤਾ ਗਿਆ ਹੈ। ਧਰਮਕੋਟ ਤੋਂ ਸਵੇਰਾ ਟਾਈਮਸ ਲਈ ਗੁਰਦੇਵ ਖਰਾਨਾ ਨਾਲ ਰਾਮ ਸ਼ਰਮਾ ਦੀ ਰਿਪੋਰਟ। ਬਰਨਾਲਾ ਦੇ ਇੱਕ ਪਿੰਡ ਵਿੱਚ ਰਜਬਾਹਾ ਟੁੱਟਣ ਨਾਲ ਕਿਸਾਨਾਂ ਦੀ ਫਸਲ ਦਾ ਭਾਰੀ ਨੁਕਸਾਨ ਹੋਇਆ ਹੈ। ਕਿਸਾਨਾਂ ਨੇ ਦੋਸ਼ ਲਗਾਇਆ ਕਿ ਨਹਿਰੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਸਮੇਂ ਸਿਰ ਰਜਬਾਹੇ ਦੀ ਸਫਾਈ ਨਾ ਹੋਣ ਕਾਰਨ ਬਾਰ ਬਾਰ ਰਜਬਾਹਾ ਟੁੱਟਦਾ ਹੈ ਤੇ ਕਿਸਾਨਾਂ ਦੀ ਫਸਲ ਦਾ ਭਾਰੀ ਨੁਕਸਾਨ ਕਰਦਾ ਹੈ। ਉਹਨਾਂ ਕਿਹਾ ਕਿ ਇਸ ਵਾਰ ਵੀ ਕਿਸਾਨਾਂ ਦੀ ਨਰਮੇ ਅਤੇ ਮੱਕੀ ਦੀ ਫਸਲ ਨੂੰ ਨੁਕਸਾਨ ਪੁੱਜਾ ਹੈ। ਬਰਨਾਲਾ ਜ਼ਿਲ੍ਹੇ ਦੇ ਪਿੰਡ ਚੀਮਾ ਚ ਝੋਨੇ ਦੀ ਬਿਜਾਈ ਤੋਂ ਪਹਿਲਾਂ ਰਜਬਾਹਾ ਟੁੱਟਣ ਕਾਰਨ ਕਿਸਾਨਾਂ ਦੀ ਕਈ ਏਕੜ ਖੜੀ ਫਸਲ ਬਰਬਾਦ ਹੋ ਗਈ। ਕਿਸਾਨਾਂ ਦਾ ਰੋਪ ਹੈ ਕਿ ਹਰ ਸਾਲ ਰਜਬਾਹਾ ਟੁੱਟਣ ਕਾਰਨ 250 ਏਕੜ ਦੇ ਕਰੀਬ ਫਸਲ ਖਰਾਬ ਹੋ ਜਾਂਦੀ ਹੈ। ਕਿਸਾਨਾਂ ਨੇ ਨਹਿਰੀ ਵਿਭਾਗ ਤੇ ਰਜਬਾਹੇ ਦੀ ਸਫਾਈ ਨਾ ਕਰਾਉਣ ਦੇ ਵੀ ਆਰੋਪ ਲਗਾਏ ਨੇ ਤੇ ਉਹਨਾਂ ਨੇ ਆਤਮਦਾਹ ਦੀ ਧਮਕੀ ਵੀ ਦਿੱਤੀ। ਇਹ ਪ੍ਰਸ਼ਾਸਨ ਆ ਜਿਹੜਾ ਇਹ ਰਲਿਆ ਮਿਲਿਆ ਆ। ਪਹਿਲਾਂ ਮੇਰੀ ਪਰਸੋਂ ਜਿੱਦੇ ਸੂਆ ਸਟਾਰਟ ਨਹੀਂ ਸੀ ਹੋਇਆ, ਐਕਸ਼ਨ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਅਸੀਂ ਸਫਾਈ ਕਰਾਤੀ, ਫਿਰ SDO ਸਾਹਿਬ ਨਾਲ ਗੱਲ ਹੋਈ। ਅੱਜ ਜਦੋਂ ਇਹ ਸੂਆ ਕੱਲ੍ਹ ਚੜਿਆ ਵਾ ਸੀ ਉਦੋਂ ਮੈਂ ਜਈ ਦੇ ਅਤੇ ਸਾਰੇ ਜਿੰਨਾ ਅਫਸਰ ਸਾਈ ਆ ਇਹ ਮਹਿਕਮੇ ਦੀ ਸਾਰੀ ਦੇ ਧਿਆਨ 'ਚ ਲਿਆਤੀ ਇਹ ਗੱਲ। ਪਰ ਭਰਾਵੋ ਇਹ ਜਿਹੜਾ ਸਿਸਟਮ ਆ ਇਹ ਸਾਰਾ ਗੰਦਾ ਹੋ ਗਿਆ। ਇਹ ਜਿਹੜਾ ਮਤਲਬ ਸੂਏ ਦੇ ਵਿੱਚ ਪਾਣੀ ਪੈਂਦਾ, ਇਹਨਾਂ ਤੋਂ ਲੱਖਾਂ ਰੁਪਈਆ ਜਈ ਖਾਈ ਬੈਠਾ ਗਾ, ਹਰ ਇੱਕ ਘਰ ਤੋਂ ਪੈਸੇ ਲਈ ਬੈਠਾ, ਇਹ ਰਿਸ਼ਵਤਖੋਰ ਲੋਕ ਨੇ। ਜੇ ਇਹਦੀ ਸਫਾਈ ਕਰਾਈ ਹੁੰਦੀ, ਜਿਹੜਾ ਕੈਪਟਨ TV ਦੇ ਉੱਤੇ ਵੱਡੀਆਂ ਗੱਲਾਂ ਕਰਦਾ ਵੀ ਮੈਂ ਕਿਸਾਨਾਂ ਦਾ ਆਹ ਕਰ ਦੂੰ, ਇੱਕ ਆਹ ਸੂਆ ਲੋਟ ਨਹੀਂ ਹੋਇਆ। ਤੁਸੀਂ ਜਿੱਥੇ ਮਰਜ਼ੀ ਨਿਗਾਹ ਮਾਰ ਲਓ, ਭੋਰਾ ਕਿਤੇ ਪਾਣੀ ਨਹੀਂ ਲੰਘਦਾ। ਇਹਦੇ ਵਿੱਚ ਮਤਲਬ ਲੈਟਰੀਆਂ ਦਾ ਪਾਣੀ ਪੈਂਦਾ ਥਾਂ ਜਗ੍ਹਾ। ਜਿਹੜਾ ਰੋਡ ਬਣਾਇਆ ਵੱਡਾ, ਸਾਰਾ ਰੋਡ ਵਾਲਿਆਂ ਨੇ ਪਾਣੀ ਚੱਕ ਕੇ ਸੂਏ ਦੇ ਵਿੱਚ ਪਾਤਾ, ਉਹ ਰੋਡ ਦੇ ਉੱਤੇ ਕੋਈ ਕਾਰਵਾਈ ਨਹੀਂ ਕਿਸੇ ਦੀ। ਭਰਾਵੋ ਕੋਈ ਗੱਲ ਸੁਣ ਨਹੀਂ ਰਿਹਾ। ਜਿਹੜੀਆਂ ਲੈਟਰੀਆਂ ਦਾ ਪਾਣੀ ਪੈਂਦਾ ਉਹਨਾਂ ਤੋਂ ਜਈ ਪੈਸੇ ਖਾਈ ਬੈਠਾ, ਤਾਂ ਨਹੀਂ ਕੋਈ ਹੱਲ ਕਰਦਾ। ਜਈ ਨੂੰ ਅੱਜ ਮੈਂ ਤੜਕੇ ਸਵਾਲ ਕਰਿਆ ਵੀ ਇਹਨੂੰ ਸਫਾਈ ਕਿਉਂ ਨਹੀਂ ਕਰਦਾ, ਉਹ ਕਹਿੰਦਾ ਤੁਸੀਂ ਕਿਹੜਾ ਜ਼ਿਮੀਦਾਰ ਮੈਨੂੰ ਤਨਖਾਹ ਦਿੰਦੇ ਹੋ। ਉਹ ਕਹਿੰਦਾ ਕੈਪਟਨ ਸਾਹਿਬ ਮੈਨੂੰ ਤਨਖਾਹ ਦਿੰਦੇ ਨੇ, ਮੈਂ ਨਹੀਂ ਸਫਾਈ ਕਰਾਉਂਦਾ ਉਹਨਾਂ ਦਾ ਕਿਹਾ ਵਾ ਮੈਨੂੰ। ਇੱਥੇ ਜੱਟਾਂ ਦੀ ਕੋਈ ਨਹੀਂ ਸੁਣਦਾ ਭਰਾਵੋ, ਜੇ ਇਹ ਗੱਲ ਨਾ ਕੋਈ ਕਿਸੇ ਨੇ ਨੋਟ ਕਰੀ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਗਰਾਹਾਂ ਵੱਲੋਂ ਇਹ ਜਿਹੜੇ ਮਤਲਬ ਅਫਸਰ ਨੇ ਭੂਸਰੇ ਵੇ, ਇਹਨਾਂ ਦੇ ਗਲ 'ਚ ਪਾ ਕੇ ਰੱਸਾ ਇਹਨਾਂ ਦੇ ਦਫ਼ਤਰ ਮੂਹਰੇ ਜਾਵਾਂ। 200-250 ਕਿੱਲਾ ਮੋਗੇ ਤੋਂ ਲੈ ਕੇ ਹਰ ਵਾਰੀ ਮਰ ਜਾਂਦਾ। ਇਹ ਮਰਦਾ ਤਾਂ ਗਾ ਸੜਕ ਬਣੀ ਵੀ ਆ ਬੜੇ ਵੱਡੀ, ਪਾਣੀ ਨਿਕਲਦਾ ਨਹੀਂ। ਆਹ ਪੂਰਾ ਸਿੰਘ ਆ ਮੇਰੇ ਕੋਲ, ਕਿਸਾਨ ਖੜਾ ਗਰੀਬ, ਇਹਦਾ 1.5 ਕਿੱਲਾ ਨਰਮੇ ਦਾ ਮਰ ਗਿਆ। ਇਹਦਾ ਵਿਚਾਰੇ ਦਾ ਮੱਕੀ ਦੇ ਸੀ ਆ 2 ਕਿੱਲੇ, ਮਰਨ ਨੂੰ ਤਿਆਰ ਆ, ਹਜੇ ਕੋਈ ਮਹਿਕਮੇ ਦਾ ਬੰਦਾ ਨਹੀਂ ਆਇਆ। ਇਹ ਆਪ ਵਿਚਾਰਿਆਂ ਨੇ ਬੋਰੀਆਂ ਲਾ ਕੇ ਬੰਦ ਕਰਿਆ ਗਾ, ਇਹ ਸਫਾਈ ਨਹੀਂ ਕਰਾਈ ਇਹਨਾਂ ਨੇ।
ਸਿਆਲਾਂ ਦੇ ਵਿੱਚ ਇਹ ਵਿਹਲੇ ਹੁੰਦੇ ਨੇ, ਸਰਕਾਰ ਤੋਂ ਮੋਟੀਆਂ ਤਨਖਾਹਾਂ ਲੈਂਦੇ ਨੇ, ਕੋਈ ਸੂਏ ਬਣੀ ਝਾਕਦਾ ਨਹੀਂ, ਬੈਠੇ ਅੰਦਰ ਏ ਸੀ ਦੇ ਵਿੱਚ, ਇਹਨਾਂ ਨੂੰ ਕੀ ਪਤਾ ਜੱਟਾਂ ਦਾ, 7-7 ਹਜ਼ਾਰ ਨੂੰ ਤਾਂ ਲਵਾਈ ਹੋਈ ਪਈ ਆ, ਮਜ਼ਦੂਰਾਂ ਦਾ ਕੋਈ ਮਤਲਬ ਸਾਡੇ ਕੋਲ ਪ੍ਰਬੰਧ ਨਹੀਂ, ਜੇ ਸਾਡਾ ਦੁਬਾਰੇ ਝੋਨਾ ਹੀ ਮਰ ਗਿਆ ਸੀ ਕਿੱਥੋਂ ਲਵਾਵਾਂਗੇ। ਉੱਥੇ ਨੇਰੀ ਵਿਭਾਗ ਦੇ ਠੇਕੇਦਾਰ ਮੂਲਚੰਦ ਨੇ ਰਜਵਾਹਾ ਟੁੱਟਣ ਲਈ ਆਪਣੇ ਹੀ ਵਿਭਾਗ ਦੇ ਅਧਿਕਾਰੀਆਂ ਨੂੰ ਜ਼ਿੰਮੇਵਾਰ ਕਰਾ ਦਿੱਤਾ। ਇਹਦਾ ਕਾਰਨ ਜੀ ਮੂਹਰੇ ਸਾਫ਼ ਨਹੀਂ ਕਰਦੇ ਇਹ, ਅਤੇ ਮੂਹਰੇ ਉਹ ਦੇਖ ਕੇ ਆਏ ਹੋ ਤੁਸੀਂ ਕਿੰਨਾ ਗੰਦ ਪਹਿਲਾਂ ਉਹਦੇ ਵਿੱਚ, ਪਿਛਲੀ ਵਾਰ ਵੀ ਟੁੱਟਿਆ, ਇਹ ਤਾਂ ਮੇਰੀ ਉਮਰ ਜੀ 30 ਸਾਲ ਹੋ ਗਈ, ਮੈਂ ਤਾਂ ਉੱਦਾਂ ਦਾ ਹੀ ਇਹਨੂੰ ਟੁੱਟਦਾ ਦੇਖਦਾ ਗਾ, ਕਿਤੇ ਨਹੀਂ ਦੇਖਿਆ ਵੀ ਐਂ ਅੱਜ ਟੁੱਟਿਆ ਨਹੀਂ। ਇਹ ਤਾਂ ਸਾਡੀ ਫਸਲ ਆ, ਇਹ ਵਾਰੀ ਮਰਦੀ ਹੈ, ਪਿਛਲੇ ਸਾਲ ਸਾਡੇ ਬੋਰ ਟੁੱਟ ਗਏ ਸੀ, ਉਹ ਵੀ ਖਰਾਬ ਹੋ ਗਏ, ਐਤਕੀ ਅਜਿਹੇ ਚੌਲ ਲਾਇਆ ਨਹੀਂ ਸੀ, ਉਹ ਗਰੀਬ ਬੰਦਿਆਂ ਦਾ ਨਰਮਾ ਮਰ ਗਿਆ, ਅਤੇ ਅਸੀਂ ਚੌਲ ਲਾਏ ਹੁੰਦੇ ਜੀ, ਅਸੀਂ ਫਿਰ ਮਾਰੇ ਜਾਣਾ ਸੀਗਾ, ਐਂ ਜੀ ਇਹਨਾਂ ਦੀ ਹੁਣ ਮਹਿਕਮੇ ਦੀ ਗਲਤੀ ਹੈ, ਇਹ ਸਾਫ਼ ਨਹੀਂ ਕਰਦੇ ਗੇ। ਅਧਿਕਾਰੀਆਂ ਨਾਲ ਗੱਲ ਹੋਈ ਹੈ ਜੀ, ਅਸੀਂ ਆਪਦੀ ਲਿਆ ਕੇ ਸੰਦ ਪ੍ਰਾਈਵੇਟ ਚੀਜ਼ ਅਸੀਂ ਮਿੱਟੀ ਲਾਉਣ ਲੱਗੇ ਸੀ, ਉਹਨਾਂ ਨੇ ਸਾਥ ਉਹ ਵੀ ਬੰਦ ਕਰਾਤਾ, ਕਹਿੰਦੇ ਸਾਡੀ JVC ਆਉਂਦੀ ਹੈ ਤੁਸੀਂ ਹਟ ਜਾਓ, ਪਹਿਲਾਂ ਕਹਿੰਦੇ 10 ਮਿੰਟਾਂ 'ਚ ਆ ਗਈ, ਹੁਣ ਕਹਿੰਦੇ ਅੱਜ ਤਾਂ ਉਹ 2 ਘੰਟੇ ਨਹੀਂ ਆਉਂਦੀ ਗੀ, ਕੋਈ ਗੱਲ ਹੀ ਨਹੀਂ ਸੁਣਦਾ ਜੀ, ਉਹ ਤਾਂ ਕਹਿੰਦੇ ਸੂਏ 'ਚ ਪਾਣੀ ਨਹੀਂ ਹੈਗਾ, ਤੁਸੀਂ ਦੇਖ ਲਓ ਜੀ ਹੁਣ ਕਿੰਨਾ ਪਾਣੀ ਹੈਗਾ ਇਹਦੇ। ਹਰ ਸਾਲ ਜੀ ਸਾਡੇ ਇੱਥੇ 50-60 ਕਿੱਲਿਆਂ 'ਚ ਤਾਂ ਹੋ ਹੀ ਜਾਂਦਾ ਗਾ ਨਾਲ ਨਾਲ ਸੂਏ ਦੇ। ਦੂਜੇ ਪਾਸੇ ਇੱਕ ਪਾਸੇ ਮੂਹਰੇ ਸੜਕ ਹੈ ਉੱਚੀ, ਦੂਜੇ ਪਾਸੇ ਪਹੀ ਹੈ ਉੱਚੀ, ਕਿਸੇ ਪਾਸੇ ਪਾਣੀ ਤਾਂ ਟੁੱਪਦਾ ਨਹੀਂ, ਜ਼ਿਆਦਾ ਤਾਂ ਅਸੀਂ ਮਰਦੇ ਹਾਂਗੇ ਇੱਥੇ ਖੂੰਜੇ 'ਚ। ਇੰਨਾ ਅਸੀਂ ਆਪ ਬੰਨਿਆ, ਕੋਈ ਮਹਿਕਮੇ ਵਾਲਾ ਨਹੀਂ ਆਇਆ, ਤਾਂ ਇੱਕ ਆ ਵਿਚਾਰਾ ਬੇਲਦਾਰ ਆਇਆ ਗਾ, ਅਤੇ ਇਹ ਵੀ ਹੁਣ ਆਇਆ ਸਾਡੇ ਕੋਲ ਬੰਦ ਕੀਤੇ ਤੋਂ। ਹਾਂ ਜੀ ਹਾਂ, ਲੱਖਾਂ ਦਾ ਹੁੰਦਾ, ਮੰਗ ਕਰਦੇ ਹਾਂ ਜੀ ਅਸੀਂ, ਜਾਂ ਤਾਂ ਇਹਦਾ ਕੋਈ ਹੱਲ ਕੀਤਾ ਜਾਵੇ, ਨਹੀਂ ਅਸੀਂ ਤਾਂ ਜੀ ਇਹਨੂੰ ਬੰਦ ਕਰਨ ਨੂੰ ਤਿਆਰ ਹਾਂਗੇ, ਵੀ ਅਸੀਂ ਤਾਂ ਫਿਰ ਪਿੱਛੋਂ ਬੰਦ ਕਰ ਦਿਆਂਗੇ ਇਹਨੂੰ। ਸਵੇਰਾ ਟਾਈਮਸ ਲਈ ਬਰਨਾਲਾ ਤੋਂ ਹਿਮਾਂਸ਼ ਸਿੱਧੂ ਦੀ ਰਿਪੋਰਟ। ਖੰਨਾ ਨੇੜੇ ਹੋਏ ਇੱਕ ਭਿਆਨਕ ਸੜਕ ਹਾਦਸੇ ਵਿੱਚ ਇੱਕ ਟਰੱਕ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਉਸ ਦਾ ਸਾਥੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਟਰੱਕ ਢਾਬੇ ਕੋਲ ਖੜੇ ਇੱਕ ਹੋਰ ਟਰੱਕ ਦੇ ਨਾਲ ਟਕਰਾ ਗਿਆ, ਜਿਸ ਕਾਰਨ ਟਰੱਕ ਦਾ ਅਗਲਾ ਹਿੱਸਾ ਬੁਰੀ ਤਰ੍ਹਾਂ ਤਬਾਹ ਹੋ ਗਿਆ। ਇਸ ਘਟਨਾ ਤੋਂ ਬਾਅਦ ਦੂਸਰੇ ਟਰੱਕ ਦਾ ਡਰਾਈਵਰ ਮੌਕੇ ਤੋਂ ਆਪਣਾ ਟਰੱਕ ਲੈ ਕੇ ਫਰਾਰ ਹੋ ਗਿਆ। ਖੰਨਾ GT ਰੋਡ ਤੇ ਇੱਕ ਭਿਆਨਕ ਸੜਕ ਹਾਦਸਾ ਹੋ ਗਿਆ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਜਦਕਿ ਦੂਸਰੇ ਦੀ ਹਾਲਤ ਗੰਭੀਰ ਬਣੀ ਹੋਈ ਹੈ। ਦੱਸਿਆ ਜਾ ਰਿਹਾ ਕਿ GT ਰੋਡ ਤੇ ਇੱਕ ਢਾਬੇ ਦੇ ਕੋਲ ਖੜੇ ਟਰੱਕ ਦੇ ਪਿੱਛੇ ਆ ਕੇ ਇੱਕ ਮੱਕੀ ਨਾਲ ਭਰਿਆ ਟਰੱਕ ਜਾ ਟਕਰਾਇਆ, ਜਿਸ ਕਾਰਨ ਇਹ ਵੱਡਾ ਹਾਦਸਾ ਹੋ ਗਿਆ। ਦੱਸਿਆ ਜਾ ਰਿਹਾ ਕਿ ਟਰੱਕ UP ਤੋਂ ਅੰਮ੍ਰਿਤਸਰ ਵੱਲ ਜਾ ਰਿਹਾ ਸੀ, ਜਿਵੇਂ ਹੀ ਟਰੱਕ ਖੰਨਾ ਦੇ ਕੋਲ ਪਹੁੰਚਿਆ ਤਾਂ ਅੱਗੇ ਖੜੇ ਟਰੱਕ ਨੂੰ ਨਹੀਂ ਦੇਖ ਪਾਇਆ ਤੇ ਜ਼ੋਰਦਾਰ ਟੱਕਰ ਹੋ ਗਈ। ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ ਪਿੱਛੇ ਵਾਲੇ ਟਰੱਕ ਦਾ ਅਗਲਾ ਹਿੱਸਾ ਬੁਰੀ ਤਰ੍ਹਾਂ ਨਾਲ ਟੁੱਟ ਗਿਆ, ਜਿਸ ਤੋਂ ਬਾਅਦ ਡਰਾਈਵਰ ਵੀ ਬੁਰੀ ਤਰ੍ਹਾਂ ਨਾਲ ਫਸ ਕੇ ਘਾਇਲ ਹੋ ਗਿਆ। ਮੌਕੇ ਤੇ ਪਹੁੰਚੀ ਪੁਲਿਸ ਅਤੇ ਹਾਈਵੇ ਪੈਟਰੋਲਿੰਗ ਪਾਰਟੀ ਨੇ ਬੜੀ ਮੁਸ਼ਕਲ ਨਾਲ ਟਰੱਕ ਚਾਲਕ ਨੂੰ ਬਾਹਰ ਕੱਢਿਆ, ਪਰ ਤਦ ਤੱਕ ਉਸ ਦੀ ਮੌਤ ਹੋ ਚੁੱਕੀ ਸੀ। ਦੱਸਿਆ ਜਾ ਰਿਹਾ ਕਿ ਮ੍ਰਿਤਕ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ। ਇਹ ਵਿੱਚ 12:30 ਵਜੇ ਟਾਈਮ ਸੀਗਾ, 12:30 ਦਾ ਗੱਡੀ ਖੜੀ ਸੀ ਅੱਗੇ, ਇਹ ਇੱਕਦਮ ਵੱਜੀ ਜਾ ਕੇ ਗੱਡੀ, ਉਹਦੀ ਗੱਡੀ 'ਚ ਵੱਜੀ, ਉਹ ਗੱਡੀ ਨੂੰ ਨਿਕਲ ਗਿਆ ਲੈ ਕੇ, ਦੇ ਰਿਹਾ ਸੀ ਰੋਕਣ ਦੀ ਕੋਸ਼ਿਸ਼ ਕੀਤੀ ਪਰ ਉਹ ਗੱਡੀ ਨਹੀਂ ਰੁਕੀ ਗਈ, ਉਹ ਵੀ ਅੰਬਰਸਰ ਦੀ ਗੱਡੀ ਨਹੀਂ, ਢਾਬਾ ਬੰਦ ਹੋ ਰਿਹਾ ਸੀ ਉਸ ਟਾਈਮ, ਲਾਈਟਾਂ ਲੁਟਾਂ ਸਾਰੀਆਂ ਬੰਦ ਹੋ ਗਿਆ, ਉਹ ਗੱਡੀ ਕਿਤੇ ਨੀਂਦ ਹੁੰਦੀ, ਉਹ ਵੀ ਕਿਤੇ ਪਿਆ ਹੋਣਾ, ਸੁੱਤਾ ਪਿਆ ਹੋਣਾ, ਉਹਦੇ ਵਿੱਚ ਵੱਜੀ ਜਾ ਕੇ ਗੱਡੀਆਂ, ਅਸੀਂ ਪਵਲੇ ਇਕੱਠੇ ਹੋ ਗਏ, ਕੋਈ ਡਰਾਈਵਰ ਇਕੱਠੇ ਹੋ ਗਏ, ਅੱਛਾ ਜੀ, ਮੈਂ ਜੇ ਸਮਾਨ ਸਾਂਭਦਾ, ਮੈਂ ਤਾਂ ਸਮਾਨ ਸਾਂਭਦਾ, ਇਹਨਾਂ ਦਾ ਪੈਣ ਲੱਗਾ ਸੀਗਾ, ਪੈਣ ਲੱਗਾ ਸੀ, ਗੱਡੀ ਵੱਜੀ, ਮੇਰਾ ਟਾਇਰਾਂ ਦਾ ਕੰਮ ਨਾਲ ਢਾਬੇ ਦੇ, ਹਾਂ ਇਹ ਐਕਸੀਡੈਂਟ ਜੀ 12:30 ਤੋਂ 1:15 ਦੇ ਵਿੱਚ ਹੋਇਆ ਜੀ। ਅਸੀਂ ਆਪਣੇ ਢਾਬੇ 'ਤੇ ਇੱਥੇ ਬੈਠੇ ਸੀਗੇ ਅਤੇ ਸਾਨੂੰ ਇੱਕ ਗੱਡੀ ਆਈ, ਕਸਟਮਰ ਆਇਆ, ਉਹਨੇ ਖਾਣਾ ਖਾਣਾ ਸੀ, ਉਹਨੇ ਆ ਕੇ ਦੱਸਿਆ ਕਿ ਪਿਛਲੇ ਢਾਬੇ 'ਤੇ ਐਕਸੀਡੈਂਟ ਹੋਇਆ ਜੀ, ਟਰੱਕ ਡਰਾਈਵਰ ਦਾ, ਗੱਡੀ ਦੇ ਵਿੱਚ ਬੰਦਾ ਫਸਿਆ, ਫੂਕਾਂ ਮਾਰ ਰਿਹਾ, ਜਿਹਦੀ ਹੈਲਪ ਕਰੂੰਗਾ। ਅਸੀਂ ਜਾ ਕੇ ਉੱਥੇ ਪਹੁੰਚੇ ਜੀ, ਮੁੰਡੇ ਦੀ ਕੰਡੀਸ਼ਨ ਬਹੁਤ ਖਰਾਬ ਸੀਗੀ, 2 ਬੰਦੇ ਸੀਗੇ, ਇੱਕ ਬੰਦਾ ਤਾਂ ਪਿੱਛੇ ਸੀਟ 'ਤੇ ਪਿਆ ਸੀਗਾ, ਉਹ ਠੀਕ ਸੀਗਾ, ਜਾਣੀ 50% ਠੀਕ ਕਹਿ ਸਕਦੇ ਹਾਂ। ਉਹਨੂੰ ਜਾ ਕੇ ਅਸੀਂ ਇੱਕ ਮੁੰਡਾ ਸਾਡੇ ਪਿੰਡ ਦਾ ਜੀ, ਭੁਮਤੀ ਪਿੰਡ ਦਾ ਜਸਵੀਰ ਸਿੰਘ ਜੱਸੀ, ਉੱਥੇ ਪੈਂਚਰ ਦੀ ਦੁਕਾਨ ਆ, ਢਾਬੇ 'ਤੇ ਖੋਹ ਲੱਗਿਆ ਸੀਗਾ, 2 ਮੁੰਡੇ ਕੋਈ ਜੰਗ ਮੁੰਡੇ ਸੀਗੇ ਬਾਹਰ ਦੇ, ਉਹ ਲੱਗੇ, ਉਹਨਾਂ ਨੇ ਮਦਦ ਕਰੀ, ਬਾਕੀ ਬੰਦਿਆਂ ਨੇ ਇਕੱਠੇ ਹੋ ਕੇ ਫਿਰ ਉਹ ਮੁੰਡੇ ਨੂੰ ਜਾਂ ਕੱਢਣ ਦੀ ਕੋਸ਼ਿਸ਼ ਕਰੀ ਆ, ਬਹੁਤ ਮੁਸ਼ਕਲ ਦੇ ਨਾਲ ਉਹ ਬੰਦੇ ਨਿਕਲਿਆ, ਜਿਹੜਾ ਠੀਕ ਸੀ, 50% ਉਹਨੂੰ ਭੇਜਿਆ ਗਿਆ ਹਸਪਤਾਲ 'ਚ, ਪ੍ਰਸ਼ਾਸਨ ਆ ਗਏ ਟਾਈਮ 'ਤੇ, ਪੁਲਿਸ ਆ ਗਈ ਸੀ, ਐਂਬੂਲੈਂਸ ਵੀ ਆ ਗਈ ਸੀ, ਪਰ ਹਾਲਾਤ ਉੱਥੇ ਕੁਛ ਇਹੋ ਜਿਹੇ ਸੀਗੇ ਵੀ ਦੇਖਣ ਯੋਗ ਨਹੀਂ ਸੀਗੇ, ਨਾ ਦੱਸਣ ਯੋਗ ਨੇ, ਉਹ ਜਿਹੜੇ ਬੰਦੇ ਡਰਾਈਵਰ ਦੀ ਵਿੱਚ ਫਸਿਆ ਹੋਇਆ ਸੀਗਾ, ਸਾਡੇ ਜਦ ਤੱਕ ਜਿਉਂਦਾ ਸੀਗਾ, ਸਾਡੇ ਹੁੰਦੇ ਹੁੰਦੇ ਵਿਚਾਰਾ ਪੂਰਾ ਹੋਇਆ, ਉਹ ਬਹੁਤ ਮਾੜਾ ਕੰਮ ਹੋਇਆ। ਸਵੇਰਾ ਟਾਈਮਸ ਲਈ ਖੰਨਾ ਤੋਂ ਸੰਜੇ ਸੈਣੀ ਦੀ ਰਿਪੋਰਟ। ਤੇ ਸਨ ਹੁਣ ਤੱਕ ਦੀਆਂ ਖਬਰਾਂ, ਮੈਨੂੰ ਰਚਨਾ ਨੂੰ ਦਿਓ ਇਜਾਜ਼ਤ, ਹੋਰ ਵਧੇਰੇ ਜਾਣਕਾਰੀ ਲਈ ਵੇਖਦੇ ਰਹੋ ਦੈਨਿਕ ਸਵੇਰਾ TV।